ਗੁਰੂ ਦਸ਼ਮੇਹ ਜੀ ਤੋਂ ਪੂਜਾ ਕਰਾ ਲਈ। ਬਾਹਰ ਨਿਕਲ ਕੇ ਕਹਿੰਦਾ ਲੋਕ ਐਵੇਂ ਗੱਭਰੂ ਜਵਾਨ ਨੂੰ ਭਰੀ ਜੋਨ ਜਵਾਨੀ ਹੈ ਲਿਆ ਲਿਆ ਭੇਟਾ ਦਿੰਦੇ ਨੇ, ਜੇ ਅੰਤਰਜਾਮ ਤਾਂ ਹੁੰਦੀ ਮੈਂ ਤਾਂ ਸੋਹਣੀ ਭਗਤਾਂ ਸੁਨਿਆਰਿਆਂ ਦਾ ਲੜਕਾ ਤੇ ਮੈਨੂੰ ਨਾ ਜਾਣਦੇ ਮੇਰੀ ਪੂਜਾ ਕਿਉਂ ਕੀਤੀ ਹੈ। ਬੇਦੀ ਸਮਝ ਕੇ ਕਰ ਦਿੱਤੀ, ਕੁਛ ਨਹੀਂ ਆਉਂਦਾ ਗੁਰੂ ਨੂੰ, ਭਾਵ ਅੰਤਰਜਾਮੀ ਨਹੀਂ ਹਨ, ਗਿਆਨ ਤੇ ਅਗਿਆਨ, ਗਿਆਨੀ ਤੇ ਅਗਿਆਨੀ ਦੀ ਗੱਲ। ਉਦੋਂ ਬੈਠੇ ਦਸ਼ਮੇਹ ਜੀ ਨੇ ਕਿਹਾ ਪੰਜ ਸਿੰਘ ਉੱਠੋ, ਜਿਹੜਾ ਬੇਦੀ ਪੰਜ ਚਾਰ ਬੱਚਿਆਂ ਦਾ ਵੀ ਸਤਿਕਾਰ ਕਰਾ ਗਿਆ ਉਹਨੂੰ ਫੜ ਲਿਆਓ, ਉਹਦੇ ਸ਼ਾਸਤਰ ਵੀ ਖੋਹ ਲਿਆਓ, ਸਭ ਕੁਛ ਲਿਆਓ। ਉਹ ਗੁਰੂ ਦੀ ਨਿੰਦਿਆ ਕਰਦਾ, ਬਾਹਰ ਜਾ ਕੇ ਆਨੰਦਪੁਰੀ ਲੰਘ ਕੇ ਅਸੀਂ ਪੂਜਾ ਕਰਦੇ ਹਾਂ, ਉਹ ਨਿੰਦਿਆ ਕਰਦਾ। ਪੜ ਲਿਆਂਦੇ, ਉਹਦੀ ਸੇਵਾ ਵੀ ਕੀਤੀ, ਸਭ ਕੁਛ ਵਸਤੂਆਂ ਖੋਹ ਲਈਆਂ, ਉਹਨੂੰ ਜਹੰਦ ਨੂੰ ਵੀ ਜਹੰਦਮ ਨੂੰ ਵੀ ਕਹਿ ਦਿਓ ਤੋੜ ਦਿੱਤਾ। ਬਾਬਾ ਜੀ ਨਾ ਆਏ, ਸ਼ਿਕਾਇਤ ਚਲੀ ਗਈ ਕਿ ਬਾਹਰ ਜਿਤਨੇ ਸੱਜਣ ਬੈਠੇ ਹੋ ਆਨੰਦ ਮਾਣਦੇ ਹੋ, ਸ਼ਾਂਤੀ ਦਾ ਵਾਤਾਵਰਣ ਬਣਿਆ, ਦੂਰ ਦੁਰੇਡੇ ਤੱਕ ਆਵਾਜ਼ ਬੜੀ ਜਾਂਦੀ ਹੈ, ਪਰ ਸਾਡੀਆਂ ਸਰਕਾਰੀ ਵੀ ਤੇ ਆ ਸੰਤ ਖਾਲਸਾ ਦਲ ਦੀਆਂ ਸੈਨਾ ਫੌਜਾਂ ਪੈਰਾਇਣ, ਪੂਰਾ ਥੋੜਾ ਜਿਹਾ ਲਾਹਾ ਖੱਟ ਲਓ, ਜਾਓ ਫੜ ਲਿਆ। ਬਾਬਾ ਜੀ ਨਾ ਆਏ ਵੀ ਤੁਸੀਂ ਬੇਦੀਆਂ ਦੀ ਤਾਂ ਹੁਣ ਜਿਹੜੀ ਸਾਡੀ ਕੁੱਲ ਚਲੀ ਆਉਂਦੀ ਸੀ ਤੇ ਹਿੰਦ ਭੱਲੇ ਸੋਢੀ ਚਾਰ ਬੰਸਾਂ ਗੁਰੂ ਘਰ ਵਿੱਚ ਆ ਗਈਆਂ, ਤੁਸੀਂ ਸੋਢੀਆਂ ਨੇ ਸਾਡਾ ਸਤਿਕਾਰ ਵੀ ਕੀਤਾ। ਗੱਲ ਉਲਟ ਹੋ, ਨਾ ਮਿਲੇ ਇੱਕ ਦੋ ਤਿੰਨ ਚਾਰ ਦਫ਼ਾ ਦਸ਼ਮੇਹ ਜੀ ਨੇ ਸੰਦੇਸ਼ ਵੀ ਭੇਜਿਆ ਬਾਬਾ ਜੀ ਆਓ। ਬਾਬਾ ਜੀ ਆ ਗਏ ਪਰ ਖੁਸ਼ ਨਹੀਂ ਅਜੇ। ਬਾਬਾ ਜੀ ਖੁਸ਼ ਕਿਉਂ ਨਹੀਂ? ਬਾਬਾ ਕਹਿੰਦਾ ਧਾਰੀ ਜੀ ਆਪ, ਮੈਂ ਸਾਥੋਂ ਗਲਤੀ ਕੀ ਹੋ ਗਈ, ਮੈਂ ਕੀ ਅਵੱਗਿਆ ਕਰ ਦਿੱਤੀ? ਗੁਰੂ ਗੋਬਿੰਦ ਸਿੰਘ ਜੀ ਦਾ ਵਿਚਾਰ ਸੰਭਾਲ, ਜਵਾਬ ਸੰਵਾਦ ਨਹੀਂ, ਉੱਥੇ ਸਮਾਜਿਕ ਝਗੜਾ ਵੀ ਹੁੰਦਾ, ਕਰੋ ਸੰਵਾਦ ਕਹਿ ਦਿੱਤਾ, ਬਾਦ ਝਗੜਾ ਸੰਵਾਦ ਬਹੁਤ ਬੜੀ ਗੱਲ ਤਾਂ ਗੂੜੀ ਹੋ ਗਈ। ਸਵਾਲ ਜਵਾਬ, ਦਸ਼ਮੇਹ ਜੀ ਕਾਹਦੀ ਗੱਲ ਆਉਣ ਤੁਸੀਂ ਸਾਡਾ ਸਤਿਕਾਰ ਨਹੀਂ ਕਰਦੇ? ਕਹਿੰਦੇ ਹਜ਼ੂਰ ਕਰਦੇ ਹਾਂ, ਪਾਤਸ਼ਾਹ ਆ ਬੇਦੀ ਕੁੱਲ ਬਜ਼ੁਰਗ ਵੱਡੇ ਹੋ, ਕਰਦੇ ਹਾਂ ਪੂਰਾ। ਜੇ ਕਰਦੇ ਹੋਵੋ, ਫਲਾਣੇ ਸਾਡੇ ਸੇਵਕ ਆਏ, ਬੱਚੇ ਆਏ, ਉਹਨਾਂ ਨੂੰ ਘੋੜੇ ਵੀ ਦੇ ਦਿੱਤੇ, ਸ਼ਾਸਤਰ ਵੀ ਦੇ ਦਿੱਤਾ, ਮਾਇਆ ਵੀ, ਪਦਾਰਥ ਵੀ, ਵਸਤੂ ਵੀ, ਵਸਤਰ ਵੀ, ਫਿਰ ਖੋਹ ਲਏ ਤੁਸੀਂ, ਕੁੱਟ ਮਾਰਿਆ ਬਹੁਤ, ਮਾਰ ਵੀ ਦਿੱਤੇ। ਬਾਬਾ ਜੀ ਇਹੋ ਨਹੀਂ ਕੀਤੀ, ਉਹ ਜਾ ਕੇ ਸਮਾਂ ਗੁੰਮਰਾਹ ਹੋ ਜਾਂਦੇ, ਦੋਜਕਾਂ ਦੇ ਉਹ ਵੀ ਭਾਗੀ ਬਣਦੇ। ਸਗੋਂ ਉਹਨਾਂ ਨੇ ਨਿੰਦਿਆ ਕੀਤੀ ਵੀ ਗੁਰੂ ਤਾਂ ਜਾਣਦਾ ਹੀ ਨਹੀਂ, ਗੁਰੂ ਗੋਬਿੰਦ ਸਿੰਘ ਲੋਕ ਐਵੇਂ ਭੇਡਾ ਚਾਲ ਹੈ, ਦੇਖਾ ਜਗਤ ਕੀ ਭੇਡਾ ਚਾਲ, ਚੱਲਦੇ ਕੇ ਪਾਛੇ ਚੱਲੇ, ਇਹ ਤਾਂ ਰੀਸੋ ਰੀਸ ਤੁਰੀ ਜਾਂਦੇ ਨੇ, ਇਹਨਾਂ ਦੇ ਅੰਦਰ ਰੱਬੀ ਤਾਕਤ ਨਹੀਂ ਹੈ। ਜਦੋਂ ਨਿੰਦਿਆ ਕੀਤੀ ਇਹ ਨਰਕਗਾਮੀ ਹੋ ਜਾਂਦੇ, ਕਿਹਨੇ ਕੱਢਣੇ ਸੀ? ਅਸੀਂ ਬਾਹੋਂ ਫੜ ਕੇ ਹੁਣੇ ਕੱਢ ਲਏ, ਹੋਰਾਂ ਨੂੰ ਵੀ ਵਿਗਾੜ ਦਿੰਦੇ। ਇਹ ਸੱਚ ਜਦੋਂ ਸਾਹਮਣੇ ਦਰਸਾਇਆ, ਬਾਬਾ ਕਲਾਧਾਰੀ ਜੀ ਬਹੁਤ ਖੁਸ਼ ਹੋਏ। ਅੱਛਾ ਇਉਂ ਕਰੋ ਫਿਰ, ਹੁਣ ਦਸ਼ਮੇਹ ਜੀ ਸਾਨੂੰ ਸੱਚ ਮਿਲ ਗਿਆ, ਤੁਸੀਂ ਸੱਚੇ ਹੋ, ਉਹ ਝੂਠੇ ਸੀਗੇ, ਹੁਣ ਆਪਾਂ ਉਹ ਚੌਪੜ ਖੇਡੀਏ। ਗੱਜ ਕੇ ਬੋਲੋ, ਚੌਪੜ ਦੀ ਬਾਜੀ ਸ਼ੁਰੂ ਹੋ ਗਈ, ਚੌਪੜ ਦੀ ਬਾਜੀ ਸ਼ੁਰੂ ਹੋ ਗਈ, ਆਓ ਖੇਡੀਏ।
ਹੁਣ ਜਿਹਨੇ ਨਰਦਾਂ ਮਾਰੀਆਂ ਪਤਾ ਕਿਉਂਕਿ ਮੈਂ ਉਹ ਚੌਪੜ ਵਾਲਿਆਂ ਕੋਲ ਮੇਰਾ ਪਿੰਡ ਸਾਰੇ ਚਾਰੇ ਵਰਨ ਸਾਂਝੇ ਸੀ ਉਹਨਾਂ ਖਿਡਾਰੀਆਂ ਕੋਲ ਵੀ ਮੈਂ ਚਲੇ ਜਾਣਾ ਬਾਜ਼ਾਰ ਵਿੱਚ ਨਰਦਾਂ ਮਾਰਦੇ ਦੇਖਣੇ ਮਹਾਜਨ ਸੱਜਣ ਸਾਡੇ ਉਹ ਖੇਡ ਵੀ ਸਿੱਖ ਵੀ ਲਈ ਮੈਂ ਖੇਡਿਆ ਵੀ ਖਿਡਾ ਵੀ ਲੈਂਦੇ ਸੀ ਸਾਨੂੰ ਪਰ ਉਹ ਬਜ਼ੁਰਗ ਬੜੇ ਹੁੰਦੇ ਚੌਪੜ ਦੀ ਗੱਲ ਇੱਕ ਤਾਂ ਹੁੰਦੀ ਆ ਨਮਾਇਸ਼ੀ ਅਤੇ ਅਜਮਾਇਸ਼ੀ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਕਿਸੇ ਨੂੰ ਸ਼ੰਕਾ ਨਾ ਰਹੇ ਤੇ ਲਓ ਜੀ ਹੁਣ ਬਾਜੀ ਜਿਹੜਾ ਜਿੱਤ ਜੂ ਉਹ ਜੋ ਸਵਾਲ ਕਰੂ ਆਪਣੇ ਦੋਨਾਂ ਵਿੱਚੋਂ ਇੱਕ ਨੂੰ ਮੰਨਣਾ ਪਊਗਾ ਹੁਣ ਦਸ਼ਮੇਸ਼ ਜੀ ਅੰਤਰ ਜਾਮੀ ਸੀ ਖੇਡਦੇ ਖੇਡਦੇ ਉੱਧਰ ਬਾਬਾ ਕਲਾਧਾਰੀ ਜੀ ਨੇ ਅੰਦਰੋਂ ਪੰਜ ਗੁਰੂ ਦਸ਼ਮੇਸ਼ ਜੀ ਦੀ ਸੁਖਣਾ ਸੁਖਲੀ ਗੱਜ ਕੇ ਬੋਲੋ ਗੱਜ ਬਈ ਇਹ ਅੰਤਰ ਜਾਮੀ ਨੇ ਸ਼ਕਤੀ ਬਹੁਤੀ ਆ ਅਸੀਂ ਬੇਦੀ ਕੋਲਾਂ ਗੱਦੀ ਤਾਂ ਸਾਡੇ ਕੋਲੋਂ ਚਲੀ ਗਈ ਸਵਾ 500 ਦੀ ਦੇਗ ਬਾਬਾ ਜੀ ਦਸ਼ਮੇਸ਼ ਜੀ ਮੈਂ ਉਹਨੇ ਸਾਹਿਬ ਵਰਤਾਊਂਗਾ ਪਰ ਮੈਨੂੰ ਬਾਜੀ ਉਹਦੇ ਨਾਲ ਖੇਡਦਾ ਉਹਦੀਆਂ ਹੀ ਸੁਖੜਾ ਸੁਖਦਾ ਹੈ ਮੈਨੂੰ ਬਾਜੀ ਜਿਤਾ ਦਿਓ ਸਵਾ 500 ਦੀ ਨਾਲੇ ਲਓ ਜੀ ਲਓ ਜੀ ਉਹ ਸੁਖਣਾ ਸੁਖਣ ਦੀ ਬਿਰਤੀ ਤਾਂ ਖੇਡਣ ਵਾਲੀ ਗਈ ਆ ਸੁਖਣਾ ਸੁਖਣ ਦਰੋਕਾਂ ਵਾਲੀ ਲਾਜ ਰੱਖ ਲਿਓ ਗਜਰਾਜ ਵਾਲੀ ਲਾਜ ਰੱਖ ਲਿਓ ਦੇਖੋ ਕਿਤੇ ਮੇਰੇ ਤੰਦੂਏ ਤੋਂ ਖੇੜਾ ਛਡਾ ਦਿਓ ਤੰਦ ਕੱਟ ਦਿਓ ਬਾਬਾ ਜੀ ਗੱਲ ਕੀ ਬਾਬਾ ਕਲਾਧਾਰੀ ਜੀ ਹਾਰ ਗਏ ਫੇਰ ਆਓ ਫੇਰ ਵੀ ਹਾਰ ਗਏ 3-4 ਦਫ਼ਾ ਹਾਰ ਗਏ ਬਾਬਾ ਜੀ ਤੁਸੀਂ ਹੁਣ ਬਜ਼ੁਰਗ ਹੋ ਗਏ ਅਸੀਂ ਗੱਭਰੂ ਹਾਂ ਹੁਣ ਆਪਾਂ ਖੇਡਣਾ ਛੱਡ ਦਿਓ ਕਹਿੰਦੇ ਨਹੀਂ ਹੁਣ ਜਿੱਤੂਗਾ ਮੈਂ ਗੱਜ ਕੇ ਬੋਲੋ ਸਰ ਹੁਣ ਹੁਣ ਮਨਜ਼ੂਰ ਹੋ ਗਈ ਹੁਣ ਦਸ਼ਮੇਸ਼ ਦੇ ਘਰ ਅਰਦਾਸ ਬਾਬਾ ਜੀ ਜਿੱਤ ਗਏ ਕਲਾਧਾਰੀ ਜੀ ਦਸ਼ਮੇਸ਼ ਜੀ ਨੇ ਆਪੇ ਹੀ ਜਿਤਾ ਦਿੱਤੇ ਪੁੱਠਾ ਸਿੱਧਾ ਮਾਰ ਕੇ ਬਾਬਾ ਜੀ ਜਿੱਤ ਗਏ ਤਾਰੀ ਵੱਜ ਗਈ ਜਿੱਤ ਗਏ ਗੱਜ ਕੇ ਅੱਛਾ ਦਸ਼ਮੇਸ਼ ਜੀ ਉਹਨਾਂ ਦੇ ਸੁੱਖ ਉਹੀ ਹਾਰ ਗਏ ਨੇ ਜਿਤਾ ਦਿੱਤਾ ਬੇਦੀਆਂ ਨੂੰ ਬਾਬਾ ਜੀ ਹੁਣ ਤਾਂ ਬਾਜੀ ਤੁਸੀਂ ਜਿੱਤ ਗਏ ਹੁਣ ਮੈਨੂੰ ਦੱਸੋ ਕੋਈ ਸੇਵਾ ਬਖਸ਼ ਦਿਓ ਖਿਮਾ ਕਰ ਦਿਓ ਭੁੱਲ ਬਖਸ਼ ਦਿਓ ਕਹਿੰਦੇ ਹਾਂ ਇੱਕ ਗੱਲ ਹੈ ਕੀ ਹੈ ਦੱਸੋ ਹੁਣ ਤੁਸੀਂ ਸੋਢੀਆਂ ਚੋਂ ਆ ਸਰੀਰ ਛੱਡ ਕੇ ਸਾਡੇ ਘਰ ਆ ਕੇ ਅਵਤਾਰ ਬੇਦੀਆਂ ਚ ਧਾਰਨ ਕਰੋ ਵਾਹ ਹਜ਼ੂਰ ਨੇ ਇੱਥੇ ਸਿਰ ਹਿਲਾਉਣ ਦਿੱਤਾ ਤੁਸੀਂ ਬਾਚਨ ਕੀਤਾ ਹੈ ਨਾ ਬਾਚਨ ਵਾਧੋ ਸੂਰਬੀਰ ਬਾਚਨ ਕੀ ਬਲੀ ਕੌਲਾ ਬਪਰੀ ਸੰਤਾਂ ਛਲੀ ਸੰਤਾਂ ਨੇ ਕੌਲਾ ਕਮਲਾ ਮਾਇਆ ਨੂੰ ਛੱਡ ਲਿਆ ਜਿਹੜੀ ਦੁਨੀਆਂ ਨੂੰ ਛੱਡਦੀ ਹੈ ਉਹ ਮਾਇਆ ਨੂੰ ਸੰਤਾਂ ਨੇ ਛੱਡ ਲਿਆ ਹੈ ਕੌਲਾ ਬਪਰੀ ਵਿਚਾਰੀ ਕੀ ਹੈ ਮਾਇਆ ਸੰਤਾਂ ਨੇ ਮਾਇਆ ਨੂੰ ਛੱਡ ਲਿਆ ਗੁਰੂ ਨੇ ਪਰ ਇੱਥੇ ਤੁਸੀਂ ਨਾਲੇ ਬਚਨ ਕੀਤਾ ਹੁਣ ਬਚਨ ਤੋਂ ਹਾਰਦੇ ਜਾਂਦੇ ਹੋ ਨਹੀਂ ਨਹੀਂ ਉਹ ਮਰਦ ਬਚਨਾਂ ਦੇ ਬਲੀ ਹੁੰਦੇ ਮੈਂ
ਸੂਰਬੀਰ ਬਚਨ ਕੇ ਬਲੀ ਕੌਲਾ ਬਪਰੀ ਸੰਤੈ ਛਲੀ। ਕਹਿੰਦੇ ਹਾਂ ਬਚਨ ਤੋਂ ਤਾਂ ਨਹੀਂ ਖਾਲੀ ਖਾਲੀ ਪਰੇ ਨਹੀਂ ਹੁੰਦੇ ਬਾਬਾ ਜੀ, ਹੇਮਕੁੰਡ ਤੋਂ ਸਾਨੂੰ ਅਕਾਲ ਪੁਰਖ ਨੇ ਬੁਲਾਇਆ ਜ਼ੁਲਮ ਦਾ, ਜੈਸੇ ਰਾਮ ਜੀ ਸਤਜੁਗ ਦੇ ਵਿੱਚ ਪ੍ਰਹਿਲਾਦ ਵਾਸਤੇ ਰਾਕਸ਼ਾਂ ਵਾਸਤੇ ਨਰਸਿੰਘ ਅਵਤਾਰ ਧਾਰਨ ਕੀਤਾ, ਤ੍ਰੇਤੇ ਵਿੱਚ ਰਾਮ ਜੀ ਆਏ ਰਾਕਸ਼ਾਂ ਦੇ ਮਾਰਨ ਨੂੰ, ਦੁਆਬਰ ਵਿੱਚ ਕ੍ਰਿਸ਼ਨ ਭਗਵਾਨ ਜੀ ਆਏ, ਕਲਯੁਗ ਵਿੱਚ ਬਾਬਾ ਨਾਨਕ ਸਾਹਿਬ ਦਸ਼ਮੇਸ਼ ਜੀ ਆਏ ਹੋ, ਅੱਜ ਦੁਸ਼ਟਾਂ ਨੂੰ ਦਮਨ ਕਰਨ, ਦੁਸ਼ਟ ਦਮਨ ਦਮਨ ਜਿਵੇਂ ਅਗਨੀ ਨਾਲ ਜਾਲ ਦੇਈ ਦਾ, ਸਭ ਸੁਣ ਕਰ ਦੇਣ, ਸਭ ਦਮ ਸ਼ਰਧਾ ਸਮਾਧ ਕਰ, ਬੇਦਾਂਤ ਦੀਆਂ ਵਸਤੂਆਂ ਦੇ ਨਾਲ ਅਰਥ ਚਲੋ ਸੁਣ ਕਰ ਦਿਓ, ਅੱਗ ਨਾਲ ਜਾਲ ਦਿਓ, ਅਸੀਂ ਦੁਸ਼ਟਾਂ ਦਾ ਖਾਤਮਾ ਕਰਨ ਵਾਸਤੇ ਰਾਕਸ਼ਾਂ ਦੇ ਸੰਤੋਂ ਬਾਹਰ ਦੁਸ਼ਟ ਸੰਘਾਰਨ, ਸੰਤਾਂ ਨੂੰ ਡੁੱਬਣ ਨਹੀਂ ਦੇਣਾ, ਇਹਨਾਂ ਨੂੰ ਤਾਰਨ ਵਾਸਤੇ ਆਇਆ, ਇਹਨਾਂ ਦੀ ਰੱਖਿਆ ਕਰਨ ਵਾਸਤੇ ਆਏ। ਜੇ ਅੱਜ ਸਰੀਰ ਛੱਡ ਦੇਈਏ ਨਾ, ਅੱਜ ਸਰੀਰ ਛੱਡ ਦੇਈਏ, ਅਸੀਂ ਪਤਾ ਨਿਰੰਗੇ ਨੂੰ ਵੀ ਮਾਰਨੇ, ਪਹਾੜੀ ਯੁੱਧ ਰਚਨੇ ਨੇ, ਕਿਲੇ ਬਣਾਉਣੇ ਨੇ, ਧਰਮ ਦੀ ਰੱਖਿਆ ਕਰਨੀ ਹੈ, ਅਤੇ ਐਡੇ ਕੰਮ ਫਿਰ ਅਧੂਰੇ ਰਹਿ ਜਾਣਗੇ, ਕਾਫੀ ਲੰਮਾ ਸਮਾਂ ਪੈ ਜਾਊ। ਤੁਸੀਂ ਹੁਣ ਕਿਰਪਾ ਕਰੋ, ਇਹ ਸਰੀਰ ਕੁਝ ਕੰਮ ਕਰ ਲਵੇ, ਇਸ ਤੋਂ ਬਾਅਦ ਅਸੀਂ ਤੁਹਾਡੇ ਘਰ ਮੁੜ ਕੇ ਫਿਰ ਅਵਤਾਰ ਧਾਰਨ ਕਰ ਲਵਾਂਗੇ। ਬਾਬਾ ਜੀ ਹੁਣ ਮੈਨੂੰ ਮੇਰਾ ਸਰੀਰ ਨਾਲ ਤੁਲਕਾਤ ਨਹੀਂ ਹੈ, ਮੈਨੂੰ ਸਰੀਰ ਨਹੀਂ ਪਿਆਰਾ, ਮੈਨੂੰ ਧਰਮ ਪਿਆਰਾ। ਧਰਮ ਹੇਤ ਸਾਕਾ ਜਿਨ ਕੀਓ ਸੀਸ ਦਿਓ ਪਰ ਸਿਰ ਨਾ, ਧਰਮ ਵਾਸਤੇ ਸਾਕਾ ਕੀਤਾ, ਦਿੱਲੀ ਚਾਂਦਨੀ ਚੌਂਕ ਸੀ ਨੀ, ਮੈਨੂੰ ਸਰੀਰ ਨਹੀਂ ਪਿਆਰਾ, ਮੈਂ ਤਾਂ ਮੈਨੂੰ ਧਰਮ ਪਿਆਰਾ। ਫਿਰ ਹੁਣ ਕੀ ਚਾਹੁੰਦੇ ਹੋ? ਕੁਝ ਸਮੇਂ ਵਾਸਤੇ ਆਗਿਆ ਦੇ ਦਿਓ। ਮੂਹਰੇ ਇੱਕ ਬਾਲਕ ਖੇਡਦਾ ਖੇਡਦਾ ਬਾਬਾ ਜੀ ਦੇ ਚਰਨਾਂ 'ਚ ਆ ਗਿਆ, ਐਸੀ ਮਾਇਆ ਰਚਾਤੀ, ਪਿੱਛੇ ਆ ਜਾਂਦੇ ਨੇ ਬਾਲਕ ਚਲੇ ਛੋਟੇ ਛੋਟੇ, ਕੌਣ ਬਾਬਾ ਜੀ ਇਹ ਕੌਣ ਬਾਲਕ ਹੈ? ਇਹ ਅਜੀਤ ਸਿੰਘ ਹੈ ਸਾਡਾ। ਅੱਛਾ ਐਂ ਕਰੋ, ਨਹੀਂ ਤਾਂ ਤੁਹਾਡੇ ਘਰੇ ਅਵਤਾਰ ਲੈ ਲੈਣਾ ਸੀ, ਇਹਦੇ ਘਰ ਆ ਜਾਵਾਂਗੇ ਮੁੜ ਕੇ ਅਸੀਂ। ਬਾਬਾ ਅਜੀਤ ਸਿੰਘ ਦੇ ਤੁਹਾਡੇ ਪੋਤਰ ਉਹਦੇ ਨਾ ਗੋਇਆ ਪੋਤਰਾ, ਅਸੀਂ ਬਣ ਜਾਵਾਂਗੇ ਪੋਤਾ ਭਤੀਜਾ ਅਜੀਤ ਸਿੰਘ, ਇਹਦੇ ਘਰ ਆ ਬਾਲਕ, ਇਹਦੇ ਘਰ ਮੁੜ ਕੇ ਇਦੋਂ ਬਾਅਦ ਆ ਜਾਵਾਂਗੇ ਕੁਝ। ਅੱਛਾ ਦਸ਼ਮੇਸ਼ ਜੀ ਸਾ ਤੁਹਾਨੂੰ ਖੁਸ਼ੀਆਂ ਖੁਸ਼ੀਆਂ, ਆਇਓ ਜ਼ਰੂਰ, ਆਉਣਾ ਹੋਵੇਗਾ। ਬਚਨ ਵੱਧ ਹੋ ਗਏ ਗੁਰ ਤੇ ਬਚਨ, ਵਾਹ ਵਾਹ ਅਟਲ ਸ਼ੇ ਦੀ ਗੱਲ ਤੇ ਮੈਂ ਬੋਲਦਾ ਹਾਂ, ਗੁਰ ਕਾ ਬਚਨ ਸਦਾ ਵਿਨਾਸ਼ੀ, ਗੁਰ ਕਾ ਬਚਨ ਕਤੀ ਜਮ ਫਸ, ਵਾਹ ਸਭ ਬਚਨ। ਅੱਜ ਦਸ਼ਮੇਸ਼ ਜੀ ਮੁੜ ਬੇਦੀਆਂ ਦੇ ਗ੍ਰਹਿ ਵਿਖੇ ਮੁੜ ਕੇ ਆਉਣਾ, ਆਹ ਸਮਾਂ ਸਾਰਾ ਲੰਘਾ ਦਿੰਦੇ ਨੇ। ਮੈਂ ਵਿਚਾਰ ਕਰ ਰਿਹਾ ਸੀ ਨਾਦੇੜ ਦੀ, ਇੱਧਰ ਬਦਲਾ ਲੈਣ ਦੀ, ਸਰੰਗ ਦੀ ਮਾਰੋ ਮਾਰੀ, ਸੰਡੌਰਾ ਸਮਾਣਾ ਛੱਤ ਬਨੂ, ਸਾਡੇ ਚੌਧਰੀ ਸਾਹਿਬਾਨ ਔਰ ਜਥੇਦਾਰ ਗੁਰਵੀਰ ਸਿੰਘ ਬੈਰੋਪੁਰ ਭਾਗੋ ਮਾਜਰਾ,
ਚੰਡੀਗੜ੍ਹ ਉਤਲਾ ਹਿੱਸਾ ਰਾਜਪੁਰੇ ਤੋਂ ਸਭ ਸੱਜਣ ਇੱਥੇ ਅੱਜ ਬੈਠੇ ਹੋਏ ਨੇ, ਬਹੁਤ ਭਾਰੀ ਸੰਗਤ। ਜੇ ਮੈਂ ਹੁਣ ਸੂਬੇ ਗਿਣਨ ਲੱਗ ਜਾਵਾਂ, ਪਹਿਲਾਂ ਗਿਆਨੀ ਜਗਦੀਸ਼ ਸਿੰਘ ਗਿਣਦੇ ਸੀ ਸੂਬਿਆਂ ਦੀ ਹਕੀਕਤ, ਕਿ ਰਾਜਸਥਾਨ ਸਾਡੇ ਵਿੱਚ, ਹਰਿਆਣਾ ਕੁੱਲ ਸਾਡੇ ਵਿੱਚ, ਦੁਆਬਾ, ਮਾਝਾ, ਮਾਲਵਾ, ਇੰਗਲੈਂਡ, ਅਮਰੀਕਾ, ਕੈਨੇਡਾ, ਜਰਮਨ, ਜਪਾਨ, ਜਾਂ ਵਿਦੇਸ਼ ਗਿਣਾ ਬਹੁਤ ਲੰਮਾ ਇਹਦੇ। ਹੁਣ ਸਾਂਝ ਤਾਂ ਬਹੁਤ ਦੂਰ ਤੱਕ ਹੈ, ਚਾਰੋਂ ਓਰ ਦੱਖਣ ਦੇਸ਼ ਤੱਕ ਦੀਆਂ ਸਾਂਝਾਂ ਬਹੁਤ ਲੰਮੇ ਸਮੇਂ ਦੀ ਬੋਲਣ ਦੀ ਗੁਜਾਇਸ਼ ਰਖਾਉਂਦਾ ਸਮਾਂ ਵੀ, ਮੈਂ ਵੀ। ਪਰ ਇਸ ਤੋਂ ਅੱਗੇ ਮੈਂ ਹੁਣ ਦਸ਼ਮੇਰ ਜੀ ਉੱਧਰ ਜਦੋਂ ਟੋਲੇ ਨੇ, ਦੋ ਸਿੱਖ ਖੜੇ ਸਨ ਸਾਹਮਣੇ, ਬਈ ਬੰਦਾ ਬਹਾਦਰ ਵੀ ਤੋਰ ਦਿੱਤਾ। ਇਹਦੇ ਲਈ ਲੜੀ ਨੂੰ ਵੀ ਯਾਦ ਰੱਖਣਾ ਥੋੜ੍ਹਾ ਜਿਹਾ, ਭਾਈ ਕੌਣ ਹੈ ਜੀ? ਮੈਂ ਦਾਸ ਗੁਰਬਖਸ਼ ਸਿੰਘ ਹਾਂ। ਦੂਆ ਭਾਈ ਮੇਰਾ ਭਰਾ ਹੈ ਜੀ ਟਹਿਲ ਸਿੰਘ, ਉਰੇ ਆਓ। ਸ਼ੀਸ ਚੁਕਾਇਆ, ਹਜ਼ੂਰ ਕੀ ਗਲਤੀ ਹੋ, ਤੁਸੀਂ ਪਿੱਛੇ ਚਲੇ ਜਾਓ, ਜੰਗ ਜੁੱਧ ਕਰਿਓ ਨਾ ਕਰਿਓ, ਤੁਹਾਡੇ ਮਸਤਕ ਵਿੱਚ, ਤੁਹਾਡੇ ਭਾਗ ਵਿੱਚ ਪਰਾਰੱਭ ਦੀ, ਜਿਸ ਨੂੰ ਕਹਿ ਸੰਚਿਤ ਕਿਰੇ ਮਾਨ ਪਰਾਰੱਭ, ਜੋ ਕੋਟੀ ਕਰਮ ਆ ਗਿਆ। ਇੱਕ ਦਿਨ ਸਵਾਮੀ ਜੀ ਵੀ ਸੀ ਧੂਰੀ ਦੀਵਾਨ ਥਾ, ਬਈ ਉਹਨੂੰ ਅਵਤਾਰ ਵੀ ਮਿਟੋ ਨਹੀਂ ਸਕਦਾ ਜਿਹੜਾ ਕੋਟੀ ਕਰਮ ਚੱਲਿਆ ਜਾਵੇ। ਉਹਨੂੰ ਵਿਸ਼ਨੂੰ ਭਗਵਾਨ, ਬ੍ਰਹਮਾ ਵਿਸ਼ਨੂੰ ਮਹੇਸ਼, ਇਹ ਤਿੰਨੇ ਦੇਵ ਮਿਟੇ ਨਹੀਂ ਸਕਦੇ, ਉਹ ਅਵਸ਼ਮੇਵ ਹੋ ਕੇ ਹੀ ਖੜੇਗਾ। ਬਸ ਸੰਕੇਤ ਮੰਡੀ ਵਾਲੇ ਰਾਜੇ ਨੂੰ ਆਪਾਂ ਵੀ ਸੁਣ ਕੇ ਸ਼ੰਕਾ ਹੋਈ ਸੀ ਨਾ, ਉਹ ਲਿਖਿਆ ਕਿਰਤਾਰ ਦਾ ਲੇਖ ਨੀ ਮਿਟਦਾ ਸਹੀਓ, ਲਿਖਿਆ ਕਿਰਤਾਰ ਦਾ ਲੇਖ ਨੀ ਮਿਟਦਾ ਸਹੀਓ, ਲਿਖਿਆ ਕਿਰਤਾਰ ਦਾ ਲੇਖ ਨੀ ਮਿਟਦਾ ਸਹੀਓ।
ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਮਹਾਰਾਜਾ ਲੱਡੀ ਸਾਹਿਬ ਵਾਸੀਆਂ ਹੁਣੇ ਆਉਣ ਲੱਗ ਗਈਆਂ, ਘਰੇ ਬੈਠੇ ਹੋ। ਜੇ ਰਾਜੇ ਸਰਦਾਰ ਵੀ ਲੱਗ ਗਏ ਨਾ ਤੁਸੀਂ, ਹੁਣ ਮੈਂ ਤੁਹਾਡੇ ਤੇ ਸੁਆਗਾ ਲੱਗਿਆ ਫੇਰ ਨੂੰ, ਥੋੜਾ ਜਿਹਾ ਵਾਰੀ ਆਉਣ ਵਾਲੀ ਹੋਈ ਹੈ। ਮੈਂ